ਕੀ ਹਾਲ ਹੈ ਜੀ? ਹਾਂਜੀ, ਕੀ ਹਾਲ ਹੈ ਜੀ? ਜੀ ਠੀਕ ਹੋ? ਇੱਕ ਵੀਡੀਓ ਐਡੀਟਿੰਗ ਵਾਸਤੇ ਪੀਸੀ ਤਿਆਰ ਕਰਵਾਉਣਾ ਸੀ। ਕਰ ਦਿਆਂਗੇ ਜੀ। ਕਿੰਨਾ ਕੁ ਬਜਟ ਹੈ ਜੀ ਆਪਣਾ? ਆਪਣਾ ਬਜਟ ਹੈਗਾ 45 ਤੋਂ 50,000 ਦੇ ਵਿੱਚ। 45 ਤੋਂ 50 ਹਾਂਜੀ। ਆਪਾਂ ਦੇ ਰਹੇ ਹਾਂ ਜੀ। ਦੇਖੋ ਇਹਦੀ ਸਪੈਸੀਫਿਕੇਸ਼ਨ ਦੱਸ ਦਿਓ ਮੈਨੂੰ। ਸਪੈਸੀਫਿਕੇਸ਼ਨ ਦੇਖੋ ਜੀ। i5 ਦੀ 11 ਜਨਰੇਸ਼ਨ ਹੋਏਗੀ ਇੰਟਲ ਦੇ ਪ੍ਰੋਸੈਸਰ ਦੀ। i5 11 ਜਨਰੇਸ਼ਨ। ASRock ਕੰਪਨੀ ਦਾ ਮਦਰਬੋਰਡ ਹੋਏਗਾ H510M। ਠੀਕ ਹੈ ਜੀ। 16 GB ਦੀ RAM ਹੋਏਗੀ DDR4 XPG ਕੰਪਨੀ ਦੀ। ਲਾਈਫ ਟਾਈਮ ਇਹਦੀ ਵਾਰੰਟੀ ਹੋਏਗੀ। ਓਕੇ, ਠੀਕ ਹੈ ਜੀ। 480 GB ਦੀ NVMe ਹੋਏਗੀ ਟੂਸ਼ਨ ਕੰਪਨੀ ਦੀ। ਠੀਕ ਹੈ। Gen 4 ਦੀ। ਗ੍ਰਾਫਿਕ ਕਾਰਡ ਦੀ ਗੱਲ ਕਰੀਏ ਜੀ, ASRock ਕੰਪਨੀ ਦਾ ਗ੍ਰਾਫਿਕ ਕਾਰਡ ਹੋਏਗਾ RX 550 4 GB ਦਾ ਗ੍ਰਾਫਿਕ ਕਾਰਡ ਤੇ ਨਾਲ ਆਪਾਂ ਫਿੰਗਰ ਦੀ ਕੈਮਰਾ ਦੇਵਾਂਗੇ ਤੁਹਾਨੂੰ ਬਹੁਤ ਸੋਹਣੀ RGB ਵਾਲੀ। ਦੇਖੋ ਵਾਈਟ ਕਲਰ ਦੀ ਤੇ 500 ਵਾਟ ਦੀ ਸਪਲਾਈ ਹੋਏਗੀ, ਪਾਵਰ ਸਪਲਾਈ ਫਿੰਗਰ ਕੰਪਨੀ ਦੀ। ਠੀਕ ਹੈ ਜੀ। ਤੇ ਨਾਲ ਇੱਕ 24 ਇੰਚ ਦੀ LED ਦੇਵਾਂਗੇ IPS ਪੈਨਲ ਦੀ, ਵਾਈਟ ਕਲਰ ਦੀ। ਸਾਰਾ ਸੈੱਟ ਵਾਈਟ ਬਣੇਗਾ, ਬਹੁਤ ਸੋਹਣਾ ਲੱਗੇਗਾ ਜੀ। ਇਹਦਾ ਕਿੰਨਾ ਕੁ ਬਜਟ ਹੈ ਜੀ? ਬਜਟ ਸਿਰਫ 39,000 ਰੁਪਏ ਜੀ। ਠੀਕ ਹੈ। 39,000 ਰੁਪਏ ਦੇ ਵਿੱਚ ਤੁਹਾਡਾ ਪੂਰਾ। ਇਹਦੇ ਬਾਵਜੂਦ ਕੋਈ ਲੈਗਿੰਗ ਵਗੈਰਾ ਤਾਂ ਨਹੀਂ? ਲੈਗਿੰਗ ਨਹੀਂ ਹੋਏਗੀ ਜੀ। ਤੇ ਇੱਕ ਨਾਲ ਤੁਹਾਨੂੰ ਗਿਫਟ ਦੇਵਾਂਗੇ ਸਪਾਈਸ। ਠੀਕ ਹੈ ਜੀ। ਤੇ ਕਰ ਦਈਏ ਰੈਡੀ ਜੀ? ਕਰ ਦੋ ਰੈਡੀ। ਠੀਕ ਹੈ ਜੀ। ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਸੇਮ ਇਹੀ ਪੀਸੀ, ਵਿਜ਼ਿਟ ਕਰ ਸਕਦੇ ਹੋ ਡੋਲਫਿਨ ਕੰਪਿਊਟਰ। ਸਾਡਾ ਨੰਬਰ ਹੈਗਾ 9646389409।